हे गाइस गुड मॉर्निंग, की हाल है सारिया के। देखो सवेर हो गई है, तुहानू इत्थे दा मौसम दिखाउंदे आ। ते हुण सो के उठे आ, 7 बज गए आ, ते तुहानू हुण मौसम दिखाउंदे आ। तुसीं देख सकदे हो सनसैट दिखदा पिया इधरों निकल लिया आ। ते हुण इत्थे दा मौसम इस टाइम इदा आ, व्यू गुड मॉर्निंग हो गई है इन्हां दी भी। ते साडे बंदे अंदर सो रहे आ, एक आं दे सुत्ता पिया, दोनों बंदे उधर खलारा पाया हुआ बेड ते, देख सकते हो तुसीं। हाँ जी, हुण आपां तैयार हो गए आ। ते हुण दोपहर दे 10 नहीं 10, दोपहर नहीं, सवेर दे 10 बजे आ। ते देखो देखो पहाड़, बर्फ बर्फ वाली चोटी। ते चलो चलिए, हुण आपां चलते आ। ते हो गए आ तैयार, देखो एन रेडी शेडी गो गो बैक। हुण चलिए नड्डी, गेड़ी मार के आइए, गेड़ी नहीं पता नहीं घूम के आंदे आ। तो उत्थे चीज़ां देख के आइए, इन्हां दे हजे तक बाल नहीं सैट होए। ये कहंदे आ बाल खड़े करने आ, फिर बाल खड़े हो जांदे, फिर कहंदे खिलदे पे। ते आ देखो, सब तो खरा तां इह लगदा पिया, मजाक दी गल नहीं, इह सही लगदा पिया। ते मैं अपनी तारीफ मूहों नहीं, अपने आप तां करना नहीं है। असीं हुण चले आ नड्डी, तुहानूं हुण नड्डी जा के मिलदे आ। ते इत्थे साडे साधन खड़े आ, तुहानूं दिखाउंदे आ नड्डी अपने साधन लै के। चलिए चले हुण नड्डी चल गए। हेलो गाइस, हेलो गाइस, चलो जी। ਹੁਣ ਅਸੀਂ ਇੱਥੇ ਆ ਗਏ ਆ, ਪਿੱਛੇ ਇੱਥੇ ਟ੍ਰੈਫਿਕ ਬਹੁਤ ਲੱਗਾ ਆ, ਉਦੋਂ ਨੂੰ ਉੱਥੇ ਰੁਕੇ ਆ। ਅਤੇ ਅਸੀਂ ਅੱਗੇ ਜਾ ਕੇ ਖੜ੍ਹਦੇ ਹਾਂ, ਉਹਨਾਂ ਦੀ ਵੇਟ ਕਰਾਂਗੇ। ਅਤੇ ਹੁਣ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ। ਮੇਰੇ ਇੱਥੇ ਨਾਕੇ ਨੂੰ ਅੱਗੇ ਲੱਗੇ ਆ, ਸਾਡੇ ਕੋਲ ਹੈਲਮੈਟ ਹੈ ਨਹੀਂ ਗਾ, ਅਸੀਂ ਔਖੇ ਹੋਏ ਪਏ ਆ। ਅਤੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਆ। ਪੁਰਾਣਾ ਮੰਦਰ ਹਾਂਜੀ, ਸਾਡਾ ਪਲੈਨ ਚੇਂਜ ਹੋ ਗਿਆ। ਆਪਾਂ ਪਹਿਲਾਂ ਖਾਣਾ ਆ, ਫਿਰ ਚੱਲਾਂਗੇ ਉੱਧਰ। ਇਹ ਵੀ ਆ ਗਏ ਆ, ਆ ਇਹ ਆ ਗਿਆ, ਹੁਣ ਅਸੀਂ ਸਾਰੇ ਚੱਲੇ ਆ। ਅਸੀਂ ਆ ਗਏ ਆ ਵਾਪਸ, ਇਹ ਸਾਧਨ ਇਹਨਾਂ ਨੇ ਮੋਟਰਸਾਈਕਲ ਹੁਣ ਪਾਰਕਿੰਗ 'ਤੇ ਲਾ ਕੇ ਆਏ ਆ, ਅਤੇ ਹੁਣ ਰੋਟੀ ਖਾਣ ਚੱਲੇ ਆ। ਬਾਕੀ ਪਤਾ ਨਹੀਂ ਕਹੂਗਾ ਤਾਂ ਕਰਾਂਗੇ। ਆ ਗਏ ਅਸੀਂ ਹੋਟਲ 'ਚ ਰੋਟੀ ਖਾਣ। ਅਤੇ ਇਹਨਾਂ ਦੇ ਡਿਮਾਂਡ ਹੈਗੀ ਆ ਕਿ ਆਪਾਂ ਸਭ ਕੁਛ ਖਾਣਾ। ਕੀ ਖਾਣਾ ਫਿਰ ਦੱਸੋਗੇ? ਮੈਨੂ 'ਚ ਹੈ ਕੀ ਮਹਿੰਗਾ ਸੌਦਾ ਹੈ? ਕੜੀ ਪਕੌੜਾ। ਕੜੀ ਪਕੌੜਾ ਕੀ ਕੜੀ ਪਕੌੜਾ? ਇਹਨਾਂ ਦੀ ਸੋਚ ਹੈਗੀ ਢਿੱਡ ਖਰਾਬ ਕਰਨ ਮੇਰੀ ਗੱਲ ਮੈਂ ਦਾਲ ਮੱਖਣੀ ਖਾ ਜਾ ਖਾਈ। ਬਸ ਹੁਣ ਸਾਡੇ ਪਰੌਂਠੇ ਆਉਣ ਲੱਗਿਆ, ਹੁਣ ਪਰੌਂਠੇ ਖਾਣੇ ਆ, ਦਾਲ ਮੱਖਣੀ ਕੈਂਸਲ ਕਰ। ਬ੍ਰੈਕਫਾਸਟ ਸਾਨੂੰ ਪਰਾਂਠੇ ਮਿਲ ਸਕਦੇ ਆ ਜਾਂ ਫਿਰ ਪੀਜ਼ਾ ਪੁਜ਼ਾ ਖਾ ਸਕਦੇ ਹਾਂ, ਪਰ ਅਸੀਂ ਖਾਣਾ ਪਰਾਂਠੇ ਪੰਜਾਬ ਵਾਲੇ ਹੈ। ਪਰੌਂਠੇ ਅਤੇ ਦਹੀਂ ਵੀ ਆ ਗਈ ਹੈ, ਦਹੀਂ ਨਾਲ ਖਾਣੇ ਆ, ਇਹ ਸ਼ੂਗਰ ਖਾਂਦੇ ਆ, ਇਹਨਾਂ ਦੇ ਲਈ ਸਪੈਸ਼ਲੀ ਆਹ ਮੰਗਾਇਆ। ਆ ਗਿਆ ਸਾਡਾ ਖਾਣਾ, ਉਹ ਮਾਈ ਗੋਡ, ਸਵਾਦ ਹੀ ਪੁੱਛਦਾ ਕਹਿੰਦੇ, ਬਹੁਤ ਹੀ ਸਵਾਦ ਆ ਕਹਿੰਦੇ। ਮੈਂ ਦੇਖੋ ਖੰਡ ਮੰਗਾ ਕੇ ਰੱਖਿਆ, ਦੇਖੋ ਖੰਡ, ਮੈਂ ਤਾਂ ਆਪਣੇ ਘਰੇ ਲੈ ਕੇ ਚੱਲ ਜਾਣਾ, ਇਹ ਸਾਰਾ ਲੈ ਕੇ ਚੱਲ ਜਾਣਾ, ਮੈਂ ਸਾਰਾ ਲੈ ਕੇ ਚੱਲਣਾ, ਪੈਸੇ ਲੱਗੇ ਆਪਣੇ। ਆ ਕੇ ਉੱਠ ਗਏ ਆ, ਦੇਖੋ ਹੁਣ ਚੱਲੇ ਆ ਬਿੱਲ ਪੇ ਕਰਨ, ਅਤੇ ਸਾਰਾ ਢਿੱਡ ਭਰ ਕੇ ਖਾ ਲਿਆ। ਅਤੇ ਤੁਹਾਨੂੰ ਹੁਣ ਚੱਲਦੇ ਆ, ਫਿਰ ਕਿੱਦਾਂ ਖਾ ਕੇ ਕਿੱਦਾਂ ਲੱਗਾ? ਦੋ ਨੰਬਰ ਜਾਣਾ ਪੈਣਾ।
ਉਹ ਤਾਂ ਰੱਖ ਲਿਆ ਬੈਗ ਇਹਨਾਂ ਦਾ ਕੰਮ ਹੀ ਖਰਾਬ ਰਹਿੰਦਾ ਹੈ ਖਾ ਤਾਂ ਲੈਂਦੇ ਆ ਬਾਅਦ ਚ ਕੱਟਣਾ ਹੁੰਦਾ ਇਹਨਾਂ ਨੇ ਓਏ ਨੀਂਦ ਨਹੀਂ ਪੂਰੀ ਲੱਗਦਾ ਕਾਜੀ ਸੋਚ ਤੁਸੀਂ ਹੋਣ ਤਾਂ ਤੁਸੀਂ ਰਜਾਈ ਕਿਉਂ ਕੀਤੀ ਗਏ ਚਲੀਏ चढ़ना कि सौखा है देखो थले आ रहा मैं औखा हो सब कुछ खड़े है इन दूर उधरों आया मैं जो बहुत पिछे पहुंच गया दल लेक ते इत्थे दा व्यू तुहानू दिखांदे आ सी देखो जी इत्थे दल लेक लोकेशन ओ साडी रानी खड़ी है साडे तन्नो उत्थे खड़े जेड़े पहाड़ जो मेरी रानी है ए ओदी रानी है दूजे दी ते इत्थे अज इतकी पानी नहीं हैगा नहीं तां पहला भरिया हुंदा सीगा पानी है नहीं साडा शूट हो गया हो गया बहुत मुश्किल ना होया अच्छा मुश्किल तो हुई नहीं कोई पर औखा हो गया सी हुण इधरों घूम के जाना उधर फिर जाके मोटरसाइकिल मिलना अपना फिर आप हुण चले नड्डी ते नड्डी जाके तुहानू दिखांदे आ बर्फ वाले पहाड़ आपां तां जा नहीं सकदे नेड़े हुण ठंड पहुणी उत्थे क्यों कपड़े लैके आए आ इन्हां ने थले भी नहीं कुछ पाया शकीनी बुरी लांदे आ इह बनाए गए आ ਅਸੀਂ ਪਹੁੰਚ ਗਏ ਆ ਨੱਡੀ ਤੇ ਇੱਥੇ ਦਾ ਵਿਊ ਇੱਦਾਂ ਆਇਆ ਦੇਖੋ ਬਦਲ ਹੀ ਬਦਲ ਹੋਏ ਪਏ ਆ ਇੱਥੇ ਏਸੀ ਦੀ ਫੀਲਿੰਗ ਆ ਰਹੀ ਆ ਕਿ ਬਲੋ ਅਸੀਂ ਪਹੁੰਚ ਗਏ ਆ ਨੱਡੀ ਤੇ ਤੁਸੀਂ ਦੇਖੋ ਪਿੱਛੇ ਵਾਲਾ ਵਿਊ ਪੰਜਾਬ ਤੋਂ ਗੱਡੀ ਉਹ ਦੇਖੋ ਪੰਜਾਬ ਤੋਂ ਗੱਡੀ ਆ ਵਿਊ ਆਪਣੇ ਵੱਲ ਦੀ ਅਸੀਂ ਪਹੁੰਚ ਗਏ ਨਾ ਓਏ ਪਹੁੰਚ ਗਏ ਆਪਣਾ ਤਾਂ 302 ਆ ਸਿੱਧਾ ਸਿੱਧਾ ਹਾਵਾ ਤੋ ਕਿੰਚੀ ਜੀ ਨੀਚੇ ਉੱਥੇ ਵਿੱਚ ਤਾਰ ਆਣੀ ਵਿੱਚ पहुंच गए उधर चलते हाँ देखो मौसम कपल बैठे हुए इतने देखो जैसे व्यू कुछ लेना तो दस दो एनका अपने कोल हैगी आ सैफली ओ आवाज गूंजदी आ की देखने मिलता हाँ देखो की देखना हाथ चक ला इतने करंट पै जाना मर मुर जाऊंगा हाँ देखो इत देखने को मिलता पे की देखने को मिलता त्रिकुंड वाटरफॉल माता का मंदिर कोई चलो चलिए हम कर लिया शूट गर्मी भी लगते भी है व्यू तो सही है पर गर्मी करके बहुत बुरा हाल हो तुसी देख सकते हो जैकेट कट ली है तो हम चले हैं
ਜੀ ਹੁਣ ਸਾਡੀ ਟਰੈਕਿੰਗ ਸ਼ੁਰੂ ਹੋ ਗਈ ਆ ਤੇ ਆਪਾਂ ਚੱਲੇ ਹੁਣ ਉੱਪਰ ਤੁਰ ਕੇ ਤੇ ਸਾਰਿਆਂ ਨੂੰ ਗਰਮੀ ਲੱਗਦੀ ਆ ਕਿਉਂਕਿ ਇੱਥੇ ਧੁੱਪ ਦੇਖ ਸਕਦੇ ਹੋ ਤੁਸੀਂ ਕਿੰਨੀ ਆ ਗਰਮੀ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ ਜਿਹੜਾ ਵੀ ਬੰਦਾ ਜਾਣਾ ਚਾਹੁੰਦਾ ਉਹ ਇੱਧਰ ਕੱਛੇ 'ਚ ਜਾਵੇ ਗਰਮੀ ਬਹੁਤ ਹੈ ਸ਼ੋਰਟਸ ਪਾ ਕੇ ਜਾ ਸਕਦੇ ਆ ਟਰੈਕਿੰਗ ਸ਼ੁਰੂ ਤੂੰ ਹੀ ਆ ਇੱਕ ਸਭ ਤੋਂ ਵੱਡਾ ਬਾਂਦਰ ਉੱਪਰ ਹਾਂ ਚਲੋ ਉੱਪਰ ਆਪਾਂ ਇੱਕ ਵਾਰੀ ਉੱਧਰ ਤੱਕ ਪਹੁੰਚ ਗਏ ਫਿਰ ਵਾਪਸ ਮੁੜ ਕੇ ਆਏ ਸੀ ਆਦੀ ਵਾਸੀ ਬਣ ਜਾਂਗੇ ਇੱਥੇ ਪਹੁੰਚ ਗਿਆ ਉੱਪਰ ਤੁਹਾਨੂੰ ਹੁਣ ਦਿਖਾਉਂਦੇ ਆ ਇੱਥੇ ਦਾ ਲੋਕੇਸ਼ਨ ਤੁਸੀਂ ਉੱਧਰ ਦੇਖ ਸਕਦੇ ਆ ਕਿੱਦਾਂ ਦਾ ਇਹ ਪਹਾੜ ਆ ਛੋਟੇ ਛੋਟੇ ਜਿਹੜੇ ਤੁਸੀਂ ਦੇਖਦੇ ਆ ਉੱਥੇ ਮੰਕੀ ਵੀ ਹੈਗੇ ਆ ਹਾਂ ਦੇਖੋ ਥੱਕ ਗਏ ਆ ਪਰ ਤੁਰਦੇ ਪਏ ਆ ਉਹ ਦੇਖੋ ਉਹ ਸਾਧਨ ਤਾਂ ਆ ਹੀ ਜਾਂਦੇ ਉਹਦੇ ਥੱਕ ਗਿਆ ਮੈਂ ਵੀ ਉਹ ਕਿੱਧਰ ਜਾਣਾ ਹੁਣ ਹੁਣ ਰਾਹ ਦਾ ਪਤਾ ਨਹੀਂ ਇੱਥੇ ਦੋ ਰਾਹ ਆ ਕਿੱਧਰ ਨੂੰ ਜਾਈਏ ਪੜਾਕੂ ਬੱਚੇ ਨੱਡੀ ਆ ਦੇਖ ਦੇਖ ਨੱਡੀ ਇੱਧਰ ਪਾਸੇ ਗੱਲੂ ਇੱਧਰੋਂ ਗੱਲੂ ਗਾਲੂ ਨਾ ਉੱਤੇ ਇੱਧਰ ਜਾਣਾ ਕਿੱਥੇ ਆ ਰੱਬ ਕੋਲ ਜਾਣਾ ਔਖਾ ਆ ਮਰਨਾ ਸੌਖਾ ਆ ਕਹਿੰਦਾ ਤੇ ਉਹ ਦੇਖੋ ਇਹ ਚੱਲਿਆ ਥੱਲੇ ਬਹਿ ਜੀ ਇੱਥੇ ਦੇਖੋ ਜੀ ਇਹ ਆਪਣੇ ਰਿਸਕ ਤੇ ਇੱਥੇ ਬੈਠੇ ਆ ਅਸੀਂ ਇਹਨੂੰ ਕਿਹਾ ਨੀ ਆਪਾਂ ਕਹੀ ਜਾਂਦੇ ਆ ਕਿ ਇੱਥੇ ਬਹਿ ਜਾਓ ਜਿੱਥੇ ਰੱਖੇ ਮੰਨਦਾ ਨੀ ਆਣਾ ਭੰਡਾਰੀ ਭੰਡਾਰੀ ਆਣਾ ਦੇਖੋ ਗਰਦਨ ਲਾਉਂਦਾ ਪਿਆ ਕਹਿੰਦਾ ਅਸੀਂ ਇੱਥੇ ਟੈਰਿਸ ਤੇ ਪਹੁੰਚ ਗਏ ਆ ਕਿੱਦਾਂ ਸਾਹ ਸੂਹ ਚੜ ਗਏ ਕਿ ਨਹੀਂ ਠੀਕ ਆ ਹਾਏ ਹੋਏ ਹੋਏ ਪਹੁੰਚ ਗਿਆ ਉੱਪਰ ਅਸੀਂ ਤੇ ਕਿਸੇ ਨੂੰ ਕੁਛ ਹੋਇਆ ਪਿਆ ਕੀ ਹੋਇਆ ਭੰਡਾਰੀ ਦਾ ਨਾ ਥੱਕ ਗਿਆ ਤੈਨੂੰ ਇੱਥੇ ਦਾ ਵਿਊ ਦਿਖਾਉਂਦੇ ਆ ਤੁਰਨਾ ਉਹ ਔਖਾ ਆ ਤੁਸੀਂ ਆ ਕੇ ਦੇਖਿਓ ਇੱਕ ਵਾਰੀ ਓਏ ਹੋਏ ਔਸਮ ਵਿਊ ਉੱਧਰ ਦੇਖੋ ਦੇਖੋ ਆਪਾਂ ਚਾਹੇ ਲੜੀ ਜਾਂਦੇ ਆ ਕੀ ਗੱਲ ਹੋ ਗਈ ਆਹੋ ਪਾਣੀ ਪੀਣ ਵਾਲਾ ਵੀ ਲਿਆਈ ਐਮਰਜੈਂਸੀ ਆ ਐਮਰਜੈਂਸੀ ਆ ਛੇਤੀ ਜਾ ਯਾਰ ਹਾਂਜੀ ਕੀ ਗੱਲ ਆ ਸਾਰਿਆਂ ਦੇ ਦੇਖੋ ਉਹ ਤਿੰਨੋਂ ਗਏ ਆ ਜੰਗਲਾਂ 'ਚ ਬਾਕੀ ਤੁਸੀਂ ਸਮਝ ਸਕਦੇ ਆ ਕੀ ਕਰਨ ਗਏ ਹੋਣੇ ਆ ਅਤੇ ਤੁਹਾਨੂੰ ਇੱਥੇ ਬੱਕਰੀਆਂ ਦੀ ਆਵਾਜ਼ਾਂ ਆਉਂਦੀਆਂ ਵੀ ਆ ਤਾਂ ਦੇਖ ਲਓ ਤੁਹਾਨੂੰ ਮੈਂ ਬੱਕਰੀਆਂ ਦਿਖਾਉਂਦਾ ਇੱਥੇ ਦੇ ਭੇੜਾਂ ਸੱਚ ਭੇੜ ਦੇਖੋ ਇੰਨੇ ਸਾਰੀਆਂ ਅਤੇ ਸਾਡੇ ਬੰਦੇ ਉਹ ਉੱਧਰ ਗਏ ਆ ਜੰਗਲਾਂ 'ਚ ਥੱਲੇ ਇੱਥੇ ਮੈਂ ਇਕੱਲਾ ਬੈਠਾ ਲੱਤ ਛਿੱਲ ਹੋ ਗਏ ਤੁਰ ਤੁਰ ਕੇ ਅਤੇ ਹੁਣ ਬੈਠੇ ਆਰਾਮ ਨਾਲ ਜੀ ਆ ਗਏ ਨੇ ਸਾਰੇ ਉੱਥੋਂ ਆ ਰਹੇ ਆ ਤੁਹਾਨੂੰ ਮੈਂ ਦਿਖਾਉਂਦਾ ਉੱਧਰੋਂ ਆ ਰਹੇ ਆ ਆਪਣਾ ਫਰੈਸ਼ ਹੋ ਕੇ
ਸਾਲ ਹਲਣ ਤੋਂ ਕੀ ਕਰਕੇ ਆਇਆ ਵੱਡੇ ਕੰਮ ਕਰਕੇ ਘੁੱਟ ਘੁੱਟ ਨਹੀਂ ਤੋਂ ਪੀੜ ਕੋ ਗਏ ਹੁਣੇ ਬਾਬੇ ਕੁੱਤਾ ਭੌਂਕਦਾ ਸੀ ਤੁਹਾਨੂੰ ਦੇਖ ਕੇ ਮੇਰੇ ਪਿੱਛੇ ਪੈ ਗਿਆ ਚਲਾ ਗਿਆ ਦੇਖ ਲੈ ਕੁੱਤਾ ਕੁੱਤੀ ਦੇ ਪਿੱਛੇ ਮਗਰ ਪੈਂਦਾ ਜ਼ਿਆਦਾ ਦੇਖੋ ਕੀ ਕਰਦੇ ਪਏ ਆ ਇਹਨੇ ਹੱਥ ਤੋਲਿਆ ਫਰੈਸ਼ ਹੋ ਗਿਆ ਮੁੰਡਾ ਉਹਨੇ ਤੈਨ ਫੀਲਿੰਗ ਔਸਮ ਹੁਣ ਕਹਿੰਦਾ ਫੋਟੋਆਂ ਖਿੱਚਣੀਆਂ ਆ ਕਿੱਦਾਂ ਚਲੋ ਅਸੀਂ ਵਾਪਸ ਜਾ ਰਹੇ ਹਾਂ ਕਿ ਪਹਿਲੇ ਥੱਕ ਗਏ ਆ ਅਤੇ ਵਾਪਸ ਜਾਂਦੇ ਆ ਅਤੇ ਇੱਥੇ ਸੜਕ ਬਣ ਰਹੀ ਆ ਕੋਲ ਇੱਥੇ 'ਚ ਇੱਥੇ 'ਚ ਪਤਾ ਨਹੀਂ ਕਿੱਦਾਂ ਗੱਡੀਆਂ ਚਲਾ ਲੈਂਦੇ ਆ ਜਿਸ ਵੀ ਚਾ ਆਈ ਆ ਅਤੇ ਕਿੱਥੇ ਪਹੁੰਚੇ ਹੋਏ ਇਥੋਂ ਦੇਖੋ ਤਾਂ ਸਹੀ ਕਿੱਦਾਂ ਰੁੜ ਰੁੜ ਕੇ ਜਾਣਾ ਕੋਈ ਨੀ ਚੱਲਦੇ ਅਸੀਂ ਜਾ ਕੇ ਵਾਟਰਫਾਲ ਘੁੰਮਾਂਗੇ ਅਗਲਾ ਹੁਣ ਉੱਥੇ ਚੱਲਦੇ ਆ ਟਰੈਕਿੰਗ ਹੋ ਗਈ ਆਪਣੀ ਥੱਕ ਗਏ ਆ ਅਤੇ ਹੁਣ ਦੇਖੋ ਹੱਥ ਠੰਡੇ ਪੈ ਗਏ ਮੇਰੇ ਪਤਾ ਨਹੀਂ ਕਿਉਂ ਹਾਂਜੀ ਪਹੁੰਚ ਗਏ ਆਪਣੇ ਮੋਟਰਸਾਈਕਲਾਂ ਕੋਲ ਥੱਕੇ ਥਕਾਏ ਆ ਗਏ ਆ ਬੋਤਲ ਖਾਲੀ ਕਰਤੀ ਆ ਮੈਂ ਪਿਆਸਾ ਰਹਿ ਗਿਆ ਆ ਅਤੇ ਇਹ ਬੰਦੇ ਆਰਾਮ ਨਾਲ ਬੈਠੇ ਆ ਅਜੇ ਵੀ ਆਪਣ ਲੋਕ ਉਧਰ ਸੇ ਆਏ ਹੈ ਉਹ ਉੱਪਰ ਸੇ ਪਤਾ ਨਹੀਂ ਅਭੀ ਕਹਾਂ ਸੇ ਆਏ ਹੈ ਕਿੱਥੋਂ ਆਇਆ ਫਗਵਾੜੇ ਤੋਂ ਅਰੁਣ ਕੀ ਹੈ ਸੱਚੀ ਡਾਇਮੰਡ ਅਸਲੀ ਹੈ ਪ੍ਰੋਪਰ ਮਰਸੀਡੀਜ਼ ਆਏਗੀ ਪ੍ਰੋਪਰ ਜੇ ਨਹੀਂ ਆਈ ਫੇਰ ਫੇਰ ਕੀ ਆਪਣੇ ਕੋਲ ਅਗਲੀ ਚਾਹੀਦੀ ਕਹਿਦੀ ਹੈ ਕਿੰਨੇ ਆ ਰਿਹਾ ਬਾਰਡਰ ਪੋਲ ਉਹ ਉੱਧਰ ਹੁਣ ਉੱਥੇ ਚੱਲਿਆ ਤੁਹਾਨੂੰ ਉੱਥੇ ਦਾ ਵਿਊ ਦਿਖਾਈਏ ਜਾ ਕੇ ਅਸੀਂ ਉਧਰੋਂ ਆਏ ਉਧਰੋਂ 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 ਅਜੇ ਬਾਲੇ ਸਵਾਲ ਲੱਗਦਾ ਗਾਈਸ ਅਸੀਂ ਆ ਗਏ ਹੁਣ ਕਮਰੇ ਚ ਤੇ ਹੁਣ ਰੈਸਟ ਕਰਾਂਗੇ ਤੇ ਕੱਪੜੇ ਚੇਂਜ ਕਰ ਲਓ ਤੁਸੀਂ ਵੀ ਤੇ ਲੰਮੇ ਪਈਏ ਇਹ ਬੰਦਾ ਬਿਜ਼ੀ ਆ ਚੱਲ ਸਹੇਲੀ ਨਾਲ ਲੱਗਣਾ ਤੂੰ ਗਾਈਸ ਹੁਣ ਅਸੀਂ ਪੱਤੇ ਖੇਡਣ ਚੱਲੇ ਆ ਤੇ ਇੱਕ ਇਹ 'ਚ ਟਾਸਕ ਹੋਣਾ ਆ ਜਿਹੜਾ ਹਾਰੂੰਗਾ ਉਹਨੇ ਕੁਛ ਕਰਨਾ ਆ ਮਤਲਬ ਸਹੀ ਸਹੀ ਚੀਜ਼ਾਂ ਕਰਨੀਆਂ ਆ ਕਿਉਂ ਕੀ ਡਾਂਸ ਕਰਨਾ ਬੋਲ ਜਿੱਦਾਂ ਡਾਂਸ ਕਰਨਾ ਡਾਂਸ ਕਰਨਾ ਤੁਹਾਨੂੰ ਤੁਸੀਂ ਦੇਖ ਲਿਓ ਬਾਕੀ ਤਾਂ ਆਪਾਂ ਹੁਣ ਖੇਡਣ ਲੱਗੇ ਆ ਤੇ ਤੁਹਾਨੂੰ ਹੁਣ ਦੱਸ ਤੇ ਸਾਡਾ ਮੈਚ ਸ਼ੁਰੂ ਹੋ ਚੁੱਕਾ ਤੁਸੀਂ ਦੇਖ ਸਕਦੇ ਹੋ ਆਹ ਜਨਾਬ ਜੀ ਨੇ ਜੇ ਸੁੱਟਿਆ ਆ ਉਹ ਜਨਾਬ ਜੀ ਲੱਗੇ ਹੋਏ ਡੀਜੇ ਚਲਾਉਣ 'ਚ ਅਤੇ ਜਨਾਬ ਜੀ ਲੱਗੇ ਹੋਏ ਦਿਮਾਗ ਲੜਾਉਣ 'ਚ ਹੁਣ ਅਰੁਣ ਬਣ ਗਿਆ ਚਲੋ ਜੀ ਡਾਂਸ ਕਰੋ ਕਹਿੰਦਾ ਮੈਨੂੰ ਡਾਂਸ ਹੀ ਨਹੀਂ ਆਉਂਦਾ ਵੇ ਉਹਨੂੰ ਕਿਹੜਾ ਆਉਂਦਾ ਸੀ ਬਸ ਤੂੰ ਕਹਿੰਦਾ ਠੁਮਕੇ ਲਾਉਣੇ ਲੱਕ ਲਾਉਣਾ ਬਸ ਤੂੰ ਚੱਲ ਚੱਲ ਮੈਂ ਉੱਤੇ ਲੈਣੀ ਚੁੰਨੀ ਉੱਤੇ ਲੈਣੀ ਆ ਚੱਲ ਕਿੱਦਾਂ ਲੱਗਾ ਦੱਸੋ ਕਿੱਦਾਂ ਲੱਗਾ ਡਾਂਸ ਦੇ ਦਾ